बहुत ही प्यारे ते सत्कारयोग किसान वीरों ते भैणों सत श्री अकाल। कुदरती खेती किसान गुरमित्र सिंह, किसान वीरों जिहड़ी कुदरती खेती है ये कुदरत नूं बचाउणा इहदे विच पहला जरूरी है, तां कुदरती खेती बणदी है। कुदरत नूं बचाउण दे लई असीं मिट्टी नूं किवें बचाउणा है उहदा सानूं की पता लगे वी जी की गुण ने, मिट्टी किन्ना कुछ कर सकदी है। जो साडा गुरबाणी दा महाराज दा सिधांत है, पवन गुरु पाणी पिता माता धरत महत, भी असीं पानी नूं भी बचा लेना, दूषित नहीं करना, हवा नूं बचाउण लई असीं रुख लावांगे ते धरती नूं जहर मुक्त बणावांगे, तां असीं गुरु साहिब दे उस सिधांत ते पहरा दे सकदे हां। सो इस जगह वर्षा आधारित अपना गन्ना सी। सो हुण आपां क्योंकि रुत्त बदल रही है, हुण आपां क्योंकि हुण नदीन तां सियाल दे विच होणा नहीं, इसलिए आपां नदीन नूं वढ के आ देखो हुण किन्ना मल्लिया होया नदीन है। तुसीं देखो आ नदीन पूरा मल्लिया होया ना, तो यू हम अपने अपने टूल ने जोड़े दात वैसे तो सारे कितने मिल जाता, हूँ सियाल से आम लोग वरतते हैं, इन्हों आप नदीन एक बार पूरा साफ कर देंगे, उपरला नदीन साफ हो जाए। तो हूँ जब नदीन साफ होगा एक तो अपने पशुओं लिए चारा बन गया, क्योंकि चारे के जिमें हूँ आह कांदला है ये उपर भी दाणा लग्या होया पशुओं मिल गया, तो होर आप बरीकी देखिए आह भी दाणा ही है, ये भी कोई मधाने की किस्म है, आह भी दाणा ही है मधा हूँ अपने आह मधाणा देखो तुम तीन चार किस्म का मधाणा मिल रहा, आह भी मधाने के दाने ने, होर जड़ी बूटियां बहुत ने। पुराने समयों के इन्हों जदों मतलब नदीन नहीं कहते सन तो जड़ी बूटियां भी कहते सन, जड़ी बूटियां असल जड़ियां साढ़े लोग वरतते सन ये चांदले साग के रूप के हूँ आप जगह की सफाई करा, तो ये जिहड़ा पशु चारे के रूप से वरते जाऊगा, तो जदों दाणा पशुओं को मिलू तो उन्होंने भी कई तरह के ऐसे न्यूट्रीशन मिल जाएंगे जिहड़े अपने बाहरों नहीं मिल सकते, क्योंकि जिहड़ा जड़ी बूटियां गुण है वो बहुत ज़्यादा होंगे ने, बहुत घाटा पूरी करते हैं, तो खास गल है कि साढ़े पुराने सदियों तो ये खेतों च उगे ने, इन्होंने मिट्टी को बचा के रखिया। हुण जिहड़ा अगला पॉइंट है भी तुसीं जब आप सफाई करा सारे खेत की, क्योंकि आप दूजे एरिए की सफाई करती, तो तुम उन्हें देखो भी मिट्टी सुकी पई है, अपना नदीन रुत्त बदलन करके सुक रहा, वैसे मिट्टी सुक रहा, हम सुकी मिट्टी है। एक तो आप पशुओं लिए काफ़ी ज़्यादा चारा जानी दो तीन पंडा जिनी लोड़ है रोज़ रोज़ बढ़ी जाने, इधर सफाई हुई जानी है क्योंकि आप मशीनरी का इस्तेमाल नहीं करते, इसलिए वो जगह जिनी खाली होनी साफ होनी तैयार करी जानी, जिनी रोज़ बढ़नी है तैयार। इस तो बाद आप मेथे ज कोई भी इस तरह की फसल लै सकते हैं। सो हूँ जिमें तुम इधर निगाह मारो पूरा नदीन आम आदमी देख के नदीन तो डर जाओ, पर कुदरती खेती की मिट्टी है जो पोली रहती है, कहने का भाव आ सख्त नहीं होंगी, नरम रहती है। तो ये जे हूँ इन्ना नदीन दूजी जमीन चे हो हरी क्रांति वाली जे तो उन्होंने बेकार तो घटिया मनिया जाऊगा भी किसान बेकार खेती कर रहा, पर कुदरत कुदरत बचा है वो मिट्टी को बचा। हूँ ये जी उपरला आपने साफ कर लेना, उस तो बाद जिम्मे अपने त्रिफाली है इस जगह पर चला के दिखाने, क्योंकि भी कुदरती खेती है सुकी तो सुकी धरती फसल हो सकती ने। हूँ हूँ आपने सिर्फ उन्ना ही एरिया साफ किया, क्योंकि ये भी जीवाणुआ दिया बरीक चीज़ों कलोनियां होंगे। हूँ जो इंसान का हाल है फुट दो फुट तीन फुट चार फुट वो रेंज आ भी उत्थे तक बहू, पर जीवाणु की कलोनिया ने गंडोए ने गंडोए 10 फुट तक चलते हैं, इसलिए आपूँ चीज़ों का जो ढहदिया ने कलोनिया ढह जा मिट्टी खराब हो जाती है, पर हुण जे उपरों मिट्टी सुकी है पर पौधे हरे ने, इहदा मतलब यार धरती दे विचों पौधे डंगाई तक इन्हां दी जान गई हुई है, जड़ां गईआं हुईआं उत्थे अपना सिस्टम चला रहे ने। सो इस तरह असीं इह कुदरती खेती विच मतलब घट बाही करके मिट्टी नूं बिना छेड़े वरत सकदे हां। हुण इस तों बाद आपां जदों अगली फसल बीजांगे उहदी गल्लबात उस समें हो जूगी, तो यह जानी मिट्टी बिल्कुल सुकी है, तो ज़्यादा इन छेड़ छाड़ की लोड़ ही नहीं पैंदी, फसल भी हो जाती है। बाकी जिहड़े टूल ने हुण तुसीं आ देखो जिवें हुण आ जगह
ਜਾਂ ਆਪਾਂ ਬੈਂਗਣਾਂ ਦੀ ਉਦਾਹਰਨ ਲੈ ਲੈਂਦੇ ਹਾਂ ਵੀ ਇਹਨਾਂ ਦੇ ਨੇੜੇ ਊਂ ਤਾਂ ਗੜਾਈ ਹੋ ਨਹੀਂ ਸਕਦੀ, ਪਰ ਜਿਹੜੇ ਆ ਟੂਲ ਨੇ ਚਾਰੇ ਪਾਸੇ ਘੁੰਮ ਜਾਣਗੇ, ਗੰਡਾਸਾ ਲੱਗਿਆ ਤਰਫਾਲੀ ਨੂੰ, ਅਤੇ ਆਪਾਂ ਕਿਸੇ ਵੱਡੇ ਬੂਟੇ ਨੂੰ ਲਓ ਇੰਨਾ ਨੇੜਿਓ ਨਹੀਂ ਗੁੱਡ ਸਕਦੇ। ਇੱਕ ਅੱਖਾਂ 'ਚ ਗੁੱਡ ਕੇ ਦਿਖਾਇਆ ਲਓ, ਇੱਕ ਤਾਂ ਆਪਾਂ ਜੜ੍ਹਾਂ ਤੱਕ ਸਫਾਈ ਕਰ ਲਈ, ਜੜ੍ਹਾਂ ਦੇ ਵਿੱਚ ਸਮਾਂ ਅਤੇ ਜੀਵਾਣੂ ਵੱਧ ਹੋਣ ਕਰਕੇ ਮਿੱਟੀ ਦੂਜੀ ਨਾਲੋਂ ਜ਼ਿਆਦਾ ਪੋਲੀ ਹੁੰਦੀ ਆ, ਜ਼ਿਆਦਾ ਨਰਮ ਹੁੰਦੀ ਹੈ, ਕਿਉਂਕਿ ਪੌਦੇ ਆਪਣਾ ਸਿਸਟਮ ਬਣਾ ਕੇ ਰੱਖਦੇ ਨੇ। ਆਹ ਲਓ ਇਸ ਤਰ੍ਹਾਂ ਆਪਾਂ ਇਸ ਏਰੀਏ ਦੀ ਸਫਾਈ ਵੀ ਕਰ ਲਾਂਗੇ ਅਤੇ ਅਗਲੀ ਫਸਲ ਲਈ। ਹੁਣ ਇੰਨਾ ਕੁ ਹੀ ਡਿਸਟਰਬ ਕੀਤਾ ਮਿੱਟੀ ਨੂੰ, ਜ਼ਿਆਦਾ ਜ਼ਰੂਰਤ ਨਹੀਂ ਪਈ, ਕਿਉਂਕਿ ਜ਼ਿਆਦਾ ਆਪਣੇ ਕੋਲ ਕੁਦਰਤ ਦਾ 10 ਫੁੱਟ ਡੂੰਘਾ ਚੱਲਣ ਵਾਲਾ ਹਾਲ ਹੈ। ਗੰਡੋਏ ਨੇ, ਜੀਵਾਣੂ ਨੇ, ਬਹੁਤ ਸਾਰੇ ਕੀੜੇ ਜਾਂ ਉਸ ਤਰ੍ਹਾਂ ਜੀਵ ਨੇ ਜਿਹੜੇ ਡੂੰਘੀਆਂ ਖੱਡਾਂ ਪੱਟ ਲੈਂਦੇ ਨੇ ਅਤੇ ਮਿੱਟੀ ਦਾ ਕਾਰਡ ਤੋੜਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਆਪਾਂ ਉਸ ਜੰਗਲ ਖੇਤੀ ਵਿੱਚ ਚੱਲ ਰਹੇ ਹਾਂ ਜੀ। ਹੁਣ ਆਪਾਂ ਗੱਲ ਕਰੀਏ ਨਾ ਖੱਬਲਾਂ ਦੀ। ਖੱਬਲ ਤਾਂ ਸਾਡੇ ਬਹੁਤ ਲੰਬੇ ਸਮੇਂ ਤੋਂ ਸਾਡੇ ਜਾਣੀ ਜਿਹੜੇ ਪੁਰਾਣੇ ਬਜ਼ੁਰਗ ਸਨ ਉਹਨਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਸਨ। ਕਿਸੇ ਨੂੰ ਬਦਦੁਆ ਦਿੱਤੀ ਜਾਂਦੀ ਸੀ, ਇਹਦਾ ਕੱਖ ਨਾ ਰਹੇ, ਉੱਥੇ ਵੀ ਕੱਖ ਵਰਤਿਆ ਜਾਂਦਾ ਸੀਗਾ ਵੀ ਕੋਈ ਦੁਖੀ ਕਰਦਾ, ਮਤਲਬ ਕੱਖ ਨਾ ਰਹੇ ਵੀ ਮਤਲਬ ਕੱਖ ਵੀ ਨਾ ਰਹੇ, ਤੂੰ ਇੰਨਾ ਬਰਬਾਦ ਹੋਵੇ ਮੈਨੂੰ ਤੰਗ ਕਰਦਾ। ਸੋ ਉਸ ਤਰ੍ਹਾਂ ਉਹ ਬਦਦੁਆਵਾਂ 'ਚ ਸ਼ਾਮਿਲ ਸੀ। ਫਿਰ ਜਦੋਂ ਕੋਈ ਸਿਆਣਾ ਬੰਦਾ ਸਮਝਾਉਂਦਾ ਸੀਗਾ ਕਿਸੇ ਨੂੰ, ਉੱਥੇ ਵੀ ਕੱਖਾਂ ਦਾ ਜ਼ਿਕਰ ਹੁੰਦਾ ਸੀਗਾ ਪੁਰਾਣੇ, ਕਹਿੰਦੇ ਕਿਸੇ ਨੂੰ ਰੱਬ ਨੇ ਲੱਖ ਦੇ ਤਾ, ਕਿਸੇ ਨੂੰ ਰੱਬ ਨੇ ਕੱਖ ਦੇ ਤੇ, ਜਿਹਨੂੰ ਲੱਖ ਦੇ ਤਾ ਉਹਨੂੰ ਵੀ ਕਿਸੇ ਚੀਜ਼ ਦੀ ਕਮੀ ਰਹਿ ਗਈ ਹੋਣੀ ਆ, ਜਿਹਨੂੰ ਕੱਖ ਦਿੱਤੇ ਨੇ ਉਹਨੂੰ ਵੀ ਕੁਛ ਨਾ ਕੁਛ ਮਿਲਿਆ ਹੀ ਹੋਣਾ। ਮਤਲਬ ਕੱਖ ਸਾਡੇ ਉਸ ਸਮੇਂ ਨਦੀਨ ਜਿਹੜੇ ਇਹ ਘਾਹ ਫੂਸ ਆ ਜੁੜਿਆ ਹੋਇਆ ਸੀਗਾ, ਅਤੇ ਜਿਹੜੇ ਇਹ ਆਪਣੇ ਇਹ ਖੱਬਲ ਆ, ਨਦੀਨ ਆ, ਘਾਹ ਹੈ, ਇਹ ਸਾਡੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਖੁਸ਼ੀਆਂ ਵਿੱਚ ਵੀ ਜੁੜਿਆ ਹੁੰਦਾ ਸੀਗਾ। ਜਿਵੇਂ ਮੰਨ ਲਓ ਇਹਨੂੰ ਆਪਾਂ ਦੁੱਬ ਕਹਿੰਦੇ ਸੀਗੇ, ਕਿਸੇ ਦੇ ਵਿਆਹ ਖੁਸ਼ੀ ਦਾ ਪਾਲਾ ਤਾਂ ਉਸ ਸਮੇਂ ਦੇ ਉਹ ਲੱਗ ਗਈ। ਜਦੋਂ ਵਧਾਈ ਦੇਣ ਜਾਂਦੇ ਸੀਗੇ ਕਿਸੇ ਵੱਡੇ ਘਰ ਜਾਂ ਜਿਨ੍ਹਾਂ ਦੇ ਖੁਸ਼ੀ ਹੁੰਦੀ ਸੀ ਤਾਂ ਇਹ ਖੱਬਲ ਇਸ ਤਰ੍ਹਾਂ ਲਾਣ ਲਿਜਾਂਦੇ ਸੀਗੇ, ਅਤੇ ਉਹਨਾਂ ਦੇ ਘਰ ਦਾ ਜਿਹੜਾ ਮੇਨ ਮੁਖੀ ਹੁੰਦਾ ਸੀਗਾ, ਮਾਤਾ ਜਾਂ ਬਜ਼ੁਰਗ ਜੋ ਵੀ ਲਾਣੇਦਾਰ ਸੀ, ਉਹਨੂੰ ਇਹ ਖੱਬਲ ਦੇਣਾ ਅਤੇ ਨਾਲ ਵਧਾਈਆਂ ਕਹਿਣਾ। ਉਸ ਸਮੇਂ ਸ਼ਗਨਾਂ ਦਾ ਪ੍ਰਤੀਕ ਸੀ, ਅਤੇ ਮਤਲਬ ਇਹ ਸ਼ਗਨਾਂ ਵਿੱਚ ਵੀ ਵਰਤਿਆ ਜਾਂਦਾ ਸੀਗਾ। ਬਦਦੁਆ ਜਾਣੀ ਸਾਡੇ ਘਾਹ ਜਾਣੀ ਜੁੜਿਆ ਹੋਇਆ ਸੀਗਾ, ਅਤੇ ਜਦੋਂ ਸੁੱਕ ਜਾਂਦਾ ਸੀ ਉਸ ਸਮੇਂ ਵੀ ਇਹਦੀਆਂ ਉਦਾਹਰਨਾਂ ਸਨ। ਪੁਰਾਣੇ ਬਜ਼ੁਰਗ ਕਹਿੰਦੇ ਸੀ ਗੁਲਾਮ ਦੀ ਦੋਸਤੀ ਫੂਸ ਦੀ ਅੱਗ, ਲੰਬਾ ਸਮਾਂ ਨਹੀਂ ਰਹਿੰਦੀ ਹੁੰਦੀ। ਸੋ ਇਸ ਤਰ੍ਹਾਂ ਜਾਣੀ ਇਹ ਚੀਜ਼ਾਂ ਸਾਡੇ ਉਹਨਾਂ ਨਾਲ ਜੁੜੀਆਂ ਹੋਈਆਂ, ਅਤੇ ਇਹਨਾਂ ਦੀ ਖਾਸੀਅਤ ਇਹ ਸੀ ਵੀ ਜਿਹੜੇ ਘਾਹ ਨੇ ਇਹ ਇਹਨਾਂ ਦੀ ਜੜ੍ਹਾਂ 'ਚ ਬਹੁਤ ਸਾਰੇ ਜੀਵਾਣੂ, ਮੈਕਰੋਬ ਜਾਂ ਜਿੱਕਣ ਆਪਣੇ ਮੈਕਰੋਜ ਨਾਂ ਦਾ ਜੀਵਾਣੂ ਆ, ਉਹ ਬਹੁਤ ਮਿੱਟੀ 'ਚ ਗਿੱਲ ਨੂੰ ਰੋਕ ਕੇ ਰੱਖਦਾ, ਉਹਨੂੰ ਖੱਬਲ ਦੀ ਜਿਹੜੀ ਜੜ ਆ ਇਹਨੂੰ ਆਪਾਂ ਖੱਬਲ ਕਹਿੰਦੇ ਹਾਂ, ਘਾਹ ਕਹਿ ਦਿੰਦੇ ਨੇ, ਦੁੱਬ ਘਾਹ ਕਹਿ ਦਿੰਦੇ, ਜਾਣੀ ਇਹਦੀ ਜਿਹੜੀ ਜੜ੍ਹਾਂ ਹੁੰਦੀਆਂ ਨੇ ਬਹੁਤ ਮਿਠਾਸ ਹੁੰਦੀ ਆ, ਅਤੇ ਉਹਨੂੰ ਪਸੰਦ ਨੇ ਅਤੇ ਉਹਦੇ ਵਿੱਚ ਜ਼ਿਆਦਾ ਰਹਿੰਦਾ। ਜਦੋਂ ਖੇਤਾਂ ਵਿੱਚ ਖੱਬਲ ਹੈ ਤਾਂ ਉਹ ਇੱਕ ਤਰ੍ਹਾਂ ਨਾਲ ਖੱਬਲ ਮਿੱਟੀ ਨੂੰ ਢੱਕ ਕੇ ਰੱਖਦਾ, ਜਿਹਨੂੰ ਆਪਾਂ ਲਾਈਵ ਮਲਚਿੰਗ ਕਹਿੰਦੇ ਹਾਂ, ਅਤੇ ਉਹਨੂੰ ਕੁਦਰਤ ਪੈਦਾ ਕਰਦੀ ਆ। ਬਹੁਤ ਸਾਰੇ ਐਸੇ ਨਦੀਨ ਨੇ ਜਿਹੜੇ ਮਿੱਟੀ ਦੇ ਵਿੱਚ ਖੁਰਾਕੀ ਤੱਤਾਂ ਦੀ ਕਮੀ ਹੁੰਦੀ ਆ, ਉਹ ਉਸ ਤਰ੍ਹਾਂ ਦੀ ਮਿੱਟੀ ਨਦੀਨ ਉਗਾ ਸਕਦੀ ਆ, ਕਿਉਂਕਿ ਮਿੱਟੀ ਦਾ ਦਿਮਾਗ ਹੁੰਦਾ ਅਤੇ ਉਹ ਨਦੀਨ ਆਪਣੀ ਕਮੀ ਪੂਰੀ ਕਰ ਲੈਂਦੀ ਹੈ। ਮਿੱਟੀ ਉਸ ਨਦੀਨ ਦੀਆਂ ਜੜ੍ਹਾਂ ਤੋਂ ਜਾਂ ਉਹ ਗਲਦਾ, ਉਹਦਾ ਸਾਈਕਲ ਚੱਲਦਾ। ਜਦੋਂ ਲੰਬਾ ਸਮਾਂ ਉਹ ਨਦੀਨ ਆਪਣੇ ਖੇਤਾਂ 'ਚ ਰਹਿੰਦਾ ਤਾਂ ਰੁੱਤ ਆਈ ਅਤੇ ਸਮਾਂ ਆਏ ਅਤੇ ਜਦੋਂ ਉਹ ਚੀਜ਼ ਦੀ ਕਮੀ ਪੂਰੀ ਹੈ ਤਾਂ ਉਹ ਨਦੀਨ ਵੀ ਖਤਮ ਹੋ ਜਾਂਦੇ ਨੇ। ਸਾਡੇ ਖੇਤ ਵਿੱਚ ਜਦੋਂ ਮੈਂ ਸ਼ੁਰੂਆਤ 'ਚ ਸੀਗਾ ਤਾਂ ਇਹਨਾਂ ਖੇਤਾਂ ਵਿੱਚ ਮੋਥਾ ਬਹੁਤ ਜ਼ਿਆਦਾ ਸੀ, ਹੁਣ ਮੋਥਾ ਜੇ ਆਪਾਂ ਖਤਮ ਕਰ ਲਈਏ ਤਾਂ ਖਤਮ ਨਹੀਂ ਹੁੰਦਾ, ਬਰੂ ਬਹੁਤ ਜ਼ਿਆਦਾ ਸੀਗਾ। ਉਹ ਜਿਹੜੀ ਬਿਲਕੁਲ ਦੀ ਪ੍ਰਜਾਤੀ ਨਸ਼ਟ ਤਾਂ ਨਹੀਂ ਹੋਈ ਕਿਤੇ ਕਿਤੇ ਹੈ, ਪਰ ਉਹ ਇਸ ਤਰ੍ਹਾਂ ਨਹੀਂ ਹੈਗਾ ਵੀ ਸਾਨੂੰ ਨੁਕਸਾਨ ਕਰ ਸਕੇ, ਅਤੇ ਨਦੀਨ ਰੁੱਤ ਆਈ 'ਤੇ ਜਾਂਦੇ ਨੇ। ਬਹੁਤ ਸਾਰੀ ਜੜੀ ਬੂਟੀਆਂ ਖੇਤਾਂ 'ਚ ਉੱਗਦੀਆਂ ਨੇ, ਅਤੇ ਜਿਹੜੇ ਮਿੱਟੀ 'ਚ ਕੰਮ ਕਰਨ ਵਾਲੇ ਜੀਵ ਨੇ ਜਿਵੇਂ ਗੰਡੋਆ ਹੈ, ਉਹ ਸਾਡੀ ਮਿੱਟੀ ਨੂੰ ਪੋਲਾ ਕਰਦਾ। ਜੇ ਪੌਦੇ ਹਰੇ ਨੇ ਤਾਂ ਇਹਦਾ ਮਤਲਬ ਇਹਦੀ ਜੜ੍ਹ ਨੂੰ ਪਾਣੀ ਦੀ ਹਾਲੇ ਜ਼ਰੂਰਤ ਨਹੀਂ ਹੈਗੀ। ਜਿਵੇਂ ਹੁਣ ਆਪਾਂ ਜੇ ਦੂਰ ਤੱਕ ਦੇਖੀਏ ਆਹ ਸਾਈਡ ਦੇਖੋ ਤੁਸੀਂ, ਉਹ ਹਰਿਆਲੀ ਉਸ ਤਰ੍ਹਾਂ ਹੀ ਬਚੀ ਹੋਈ ਆ। ਸੋ ਇਹਦੇ ਵਿੱਚ ਆਪਾਂ ਬਹੁਤ ਸਾਰੇ ਜੀਵਾਂ ਦਾ ਭੋਜਨ ਪੈਦਾ ਕਰ ਸਕਦੇ ਹਾਂ। ਜਿਵੇਂ ਹੁਣ ਆਪਣੇ ਖੇਤਾਂ ਵਿੱਚ ਬਹੁਤ ਕਿਸਮ ਦੇ ਪੰਛੀ ਆਉਂਦੇ ਨੇ। ਹੁਣ ਜੇ ਆਪਾਂ ਬਰੀਕ ਚੀਜ਼ਾਂ ਦੀ ਗੱਲ ਕਰੀਏ, ਆਹ ਦੇਖੋ ਆਹ ਜੜੀ ਬੂਟੀਆਂ ਨੇ, ਇਹਨੂੰ ਹਜ਼ਾਰ ਦਾਣਾ ਕਹਿੰਦੇ ਨੇ, ਛੋਟੀ ਦੁੱਧੀ ਆ, ਆਹ ਬੜੀ ਦੁੱਧੀ ਆ, ਅਤੇ ਉਸ ਤਰ੍ਹਾਂ ਮਤਲਬ ਜਿੰਨੇ ਤੁਸੀਂ ਦੇਖੋਗੇ ਉਹ ਜੜੀਆਂ ਬੂਟੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਚਲੋ ਆਪਾਂ ਗੱਲ ਕਰਦੇ ਹਾਂ ਇਹਨਾਂ ਕੀੜਿਆਂ ਦੀ। ਹੁਣ ਆਪਾਂ ਨੇ ਇਹਨੂੰ ਤਰਫਾਲੀ ਨਾਲ ਵਾਹਿਆ, ਏਰੀਆ ਸੁੱਕ ਚੁੱਕਿਆ ਨਾ, ਜਿਵੇਂ ਸਫਾਈ ਹੋ ਗਈ, ਹੁਣ ਇਹ ਸੁੱਕਿਆ ਤਾਂ
ਅਗਲੀ ਫਸਲ ਲਈ ਤਿਆਰ ਆ, ਕੋਈ ਵਿਹਾਈ ਦੀ ਜ਼ਰੂਰਤ ਨਹੀਂ। ਹੁਣ ਆਹ ਤੁਸੀਂ ਬਰੀਕੀ ਨਾਲ ਦੇਖੋ, ਇਹ ਜਿਹੜਾ ਜੀਵ ਨੇ ਜਦੋਂ ਮਸ਼ੀਨਰੀ ਚੱਲਣੀ ਤਾਂ ਇਹਦੇ ਖੱਡਾਂ ਖੁੱਡਾਂ ਢਹਿ ਜਾਣੀਆਂ ਅਤੇ ਇਹਨਾਂ ਦੀ ਕਲੋਨੀ ਨਸ਼ਟ ਹੋ ਜਾਂਦੀ ਹੈ। ਹੁਣ ਆਪਣੇ ਹਰ ਥਾਂ 'ਤੇ ਮੇਰਾ ਖਿਆਲ ਆ ਵੀ ਕਿਤੇ ਨਾ ਕਿਤੇ ਤੁਸੀਂ 20 ਫੁੱਟ 30 ਫੁੱਟ ਉਸ ਤਰ੍ਹਾਂ ਇਹ ਬਣੀਆਂ ਹੁੰਦੀਆਂ। ਇਹਨਾਂ ਦਾ ਕੰਮ ਕੀ ਆ, ਮਿੱਟੀ ਨੂੰ ਬਾਹਰ ਕੱਢਦੇ ਰਹਿਣਾ, ਜਿਹੜੇ ਬੀਜ਼ ਨੇ ਉਹਨਾਂ ਨੂੰ ਅੰਦਰ ਲਿਜਾਂਦੇ ਰਹਿਣਾ। ਬਹੁਤ ਸਾਰੇ ਨਦੀਨਾਂ ਦੇ ਵੀ ਇਕੱਠੇ ਕਰਕੇ ਲੈ ਜਾਂਦੇ ਨੇ ਬਾਹਰੋਂ। ਮੈਂ ਨੋਟ ਕਰਦਾ ਰਹਿੰਦਾ ਬਾਹਰੋਂ, ਇਹ ਜਿਹੜੇ ਦੂਜੇ ਖੇਤਾਂ 'ਚ ਨੂੰ ਝੋਨਾ ਜਾਂ ਕਣਕ ਬਹੁਤ ਘੱਟ ਲਿਆਉਂਦੇ ਨੇ, ਲੈ ਕੇ ਨਹੀਂ ਆਉਂਦੇ ਤਕਰੀਬਨ। ਇਹ ਉਹਨਾਂ ਦਾ ਉਰੇ ਨਦੀਨਾਂ ਨਾਲ ਸਰ ਜਾਂਦਾ, ਕਿਉਂਕਿ ਨਦੀਨ ਦਾ ਬੀਜ ਚੱਕਣਾ ਸੌਖਾ ਹੈ। ਅਤੇ ਉਹ ਆਪਣੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਨਦੀਨਾਂ ਦੀ ਵੀ ਮਿੱਟੀ 'ਚ ਪੈਦਾ ਹੋ ਰਹੇ ਨੇ, ਅਤੇ ਉਹਨਾਂ ਦੇ ਖੁਰਾਕੀ ਤੱਤ ਜ਼ਿਆਦਾ ਹੋਣ ਕਰਕੇ ਉਹ ਪਸੰਦ ਨੇ। ਪਰ ਆਮ ਖੇਤੀ 'ਚੋਂ ਇਹ ਲੁਪਤ ਹੋ ਚੁੱਕੇ ਨੇ। ਆਪਣੇ ਕੀੜਿਆਂ ਦੀਆਂ ਸਾਰੀਆਂ ਕਿਸਮਾਂ ਖੇਤ 'ਚ ਮੌਜੂਦ ਨੇ, ਕਾਲਾ ਕੀੜਾ, ਬੜਾ ਕੀੜਾ, ਅਤੇ ਆਹ ਵੀ ਕੀੜਿਆਂ ਦੀ ਕਿਸਮ ਹੈ, ਭੂਰੀ ਕੀੜੀ। ਉਹ ਜਾਣੀ ਕੁਦਰਤ ਦਾ ਜਿਹੜਾ ਜੀਵ ਜਗਤ ਆ ਸਾਰਾ ਜਿਉਂਦਾ। ਫਿਰ ਆਪਾਂ ਗੱਲ ਕਰਦੇ ਹਾਂ ਸਰਬੱਤ ਦੇ ਭਲੇ ਦੀ। ਸਰਬੱਤ ਦੇ ਭਲੇ 'ਚ ਇਨਸਾਨ ਹੀ ਨਹੀਂ ਸ਼ਾਮਿਲ ਹੈਗੇ, ਸਰਬੱਤ ਦੇ ਭਲੇ 'ਚ ਪੰਛੀ, ਜੀਵ ਜਗਤ, ਛੋਟਾ ਵੱਡਾ ਇਹ ਕੀੜੇ ਵੀ ਸ਼ਾਮਿਲ ਨੇ। ਜਾਣੀ ਗੁਰੂ ਜੋ ਪਰਮਾਤਮਾ ਦੀ ਕਾਇਨਾਤ ਆ ਉਹਦਾ ਜੋ ਡਿਜ਼ਾਇਨ ਆ ਉਹਦੇ ਵਿੱਚ ਕੋਈ ਚੀਜ਼ ਗਲਤ ਨਹੀਂ ਬਣੀ ਹੋਈ। ਸਾਨੂੰ ਇਹ ਲੱਗੀ ਜਾਂਦਾ ਸਾਡੇ ਮਿੱਤਰ ਕੀਟ ਨੇ, ਦੁਸ਼ਮਣ ਕੀਟ ਨੇ, ਪਰ ਜਦੋਂ ਅਸੀਂ ਉਹ ਕਾਇਨਾਤ ਨੂੰ ਸਮਝਦੇ ਹਾਂ, ਕੁਦਰਤ ਨੂੰ, ਤਾਂ ਉਹਨਾਂ ਚੀਜ਼ਾਂ ਦਾ ਸਾਨੂੰ ਬਹੁਤ ਦੇਰ ਤੱਕ ਪਤਾ ਲੱਗਦਾ ਅਤੇ ਅਸੀਂ ਆਪਣੀ ਮਿੱਟੀ ਨੂੰ ਜਾਣੇ ਅਣਜਾਣੇ ਬਰਬਾਦ ਕਰ ਰਹੇ ਹਾਂ। ਕੁਦਰਤ ਨੂੰ ਸਮਝ ਨਹੀਂ ਰਹੇ, ਸਾਡੀਆਂ ਫਸਲਾਂ ਸੋਕਾ ਝੱਲਣ ਦੀ ਸ਼ਕਤੀ ਖੋ ਚੁੱਕੀਆਂ ਨੇ, ਸੋਕਾ ਨਹੀਂ ਝੱਲ ਸਕਦੀਆਂ, ਉਹਨਾਂ ਨੂੰ ਬਿਮਾਰੀਆਂ ਵੱਧ ਲੱਗਣ ਲੱਗ ਗਈਆਂ। ਕਿਉਂਕਿ ਜਿਹੜੀ ਸਾਡੀ ਮਿੱਟੀ ਦਾ ਡਿਜ਼ਾਇਨ ਹੈ ਉਹ ਅਸੀਂ ਦਿਨ ਪ੍ਰਤੀ ਦਿਨ ਉਹਨੂੰ ਥੱਲ ਪਥੱਲ ਕਰਕੇ ਖਰਾਬ ਕਰ ਰਹੇ ਹਾਂ। ਅਤੇ ਜਦੋਂ ਸਾਡੇ ਬਜ਼ੁਰਗਾਂ ਦੀ ਖੇਤੀ ਸੀਗੀ ਉਸ ਸਮੇਂ ਤਾਂ ਨਾ ਕੋਈ ਵੱਡੀ ਮਸ਼ੀਨਰੀ ਤੀ, ਨਾ ਬਹੁਤ ਜ਼ਿਆਦਾ ਵਾਹ ਵਾਹੀ ਵੀ ਨਹੀਂ ਤੀ ਹੁੰਦੀ, ਪਰ ਫਿਰ ਵੀ ਫਸਲਾਂ ਉਹ ਵਧੀਆ ਹੁੰਦੀਆਂ ਸਨ ਖੁਰਾਕੀ ਤੱਤਾਂ ਨਾਲ ਭਰਪੂਰ। ਕਿਉਂਕਿ ਜਿੰਨੀ ਦੇਰ ਮਿੱਟੀ ਦੇ ਵਿੱਚ ਖੁਰਾਕੀ ਤੱਤ ਪੂਰੇ ਨਹੀਂ ਹੁੰਦੇ ਤਾਂ ਉਹ ਸਾਡੀ ਫਸਲ 'ਚ ਨਹੀਂ ਆਉਣਗੇ। ਸੋ ਇਸ ਤਰ੍ਹਾਂ ਅਸੀਂ ਆਪਣੀ ਖੇਤੀ ਨੂੰ ਬਚਾਉਣ ਲਈ ਸਾਡੇ ਲਈ ਇਹ ਬਹੁਤ ਜ਼ਰੂਰੀ ਬਣ ਜਾਂਦਾ ਵੀ ਅਸੀਂ ਉਹ ਮਿੱਟੀ ਨੂੰ ਮਜ਼ਬੂਤ ਕਰੀਏ। ਮਜ਼ਬੂਤ ਮਿੱਟੀ ਦਾ ਇਹੀ ਫਰਕ ਹੁੰਦਾ ਵੀ ਉਸ ਮਿੱਟੀ ਵਿੱਚ ਪੌਦਾ ਜਿਹੜਾ ਲੰਬੇ ਸਮੇਂ ਤੱਕ ਜਿਉਂਦਾ ਰਹੂਗਾ, ਸੋਕਾ ਝੱਲਣ ਦੀ ਤਾਕਤ ਵੱਧ ਜਾਊਗੀ। ਜਦੋਂ ਪੌਦਾ ਸੋਕਾ ਝੱਲਣ ਦੀ ਤਾਕਤ ਵੱਧ ਜਾਂਦੀ ਹੈ ਤਾਂ ਉਹਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੀ ਵੱਧ ਜਾਂਦੀ ਹੈ ਅਤੇ ਨਿਊਟ੍ਰੀਸ਼ਨ ਵੱਧ ਜਾਂਦੇ ਨੇ। ਭਾਵੇਂ ਉਹਦੇ ਜਿਹੜੇ ਉਤਪਾਦ ਆ ਉਹ ਦੂਜੀ ਖੇਤੀ ਦੇ ਮੁਕਾਬਲੇ ਬਹੁਤ ਘੱਟ ਲੱਗਣ, ਮਤਲਬ ਜਿੱਥੇ ਬੈਂਗਣ ਦੂਜੀ ਖੇਤੀ 'ਚ ਬਹੁਤ ਜ਼ਿਆਦਾ ਲੱਗਣਗੇ ਉਰੇ ਘੱਟ ਲੱਗਣਗੇ, ਪਰ ਉਹਨਾਂ ਦੇ ਖੁਰਾਕੀ ਤੱਤ ਵੀ ਜ਼ਿਆਦਾ ਹੋਣਗੇ, ਸਵਾਦ ਵੀ ਹੋਊਗਾ ਅਤੇ ਤੋੜਨ ਤੋਂ ਬਾਅਦ ਵੀ ਉਹ ਜਲਦੀ ਜਲਦੀ ਖਰਾਬ ਨਹੀਂ ਹੁੰਦੇ। ਸੋ ਉਸ ਤਰ੍ਹਾਂ ਦੀ ਆਪਾਂ ਨੂੰ ਆਪਣੀ ਖੇਤੀ ਨੂੰ ਸਮਝਣਾ ਚਾਹੀਦਾ ਵਾਤਾਵਰਨ ਨੂੰ। ਸਰਬੱਤ ਦੇ ਭਲੇ ਦੀ ਗੱਲ ਜੇ ਕਰੀਏ ਤਾਂ ਇਹ ਕੁਦਰਤੀ ਖੇਤੀ ਵਿੱਚ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਿਧਾਂਤ ਵੀ ਸ਼ਾਮਿਲ ਹੋ ਜਾਂਦਾ ਅਤੇ ਸਾਡਾ ਵਾਤਾਵਰਨ ਵੀ ਬਚ ਜਾਂਦਾ ਅਤੇ ਅਸੀਂ ਆਪਣੀ ਖੇਤੀ ਦੇ ਖਰਚੇ ਬਹੁਤ ਘੱਟ ਕਰ ਸਕਦੇ ਹਾਂ ਜੇ ਕਿਸਾਨ ਖੁਦ ਕੰਮ ਕਰ ਸਕਦਾ ਨਾ। 2007 ਤੋਂ ਅਸੀਂ ਕੁਦਰਤੀ ਖੇਤੀ ਨਾਲ ਜੁੜੇ, ਪਰਮਾਤਮਾ ਦੀ ਕਿਰਪਾ ਹੋਈ। 2007 ਤੋਂ ਲੈ ਕੇ ਨਾ ਤਾਂ ਮਸ਼ੀਨਰੀ ਦੀ ਵਰਤੋਂ ਕੀਤੀ, ਨਾ ਲੇਬਰ ਦੀ ਜ਼ਰੂਰਤ ਪਈ, ਕਿਉਂ ਖੁਦੇ ਕੰਮ ਕਰ ਲਈਦਾ, ਕਿਉਂਕਿ ਕਿਰਤ ਕਰਨ ਦਾ ਸਿਧਾਂਤ ਵੀ ਤਾਂ ਜੁੜਿਆ ਹੋਇਆ। ਸੋ ਇਸ ਤਰ੍ਹਾਂ ਜਿੰਨੇ ਵੀ ਛੋਟੇ ਕਿਸਾਨ ਨੇ ਜਾਂ ਕਿਚਨ ਗਾਰਡਨ ਹੈ, ਮਤਲਬ ਜਿਹੜੇ ਹੱਥੀਂ ਮਿਹਨਤ ਕਰ ਸਕਦੇ ਨੇ, ਤਾਂ ਉਹਦੇ ਵਰਗੀ ਰੀਸ ਨਹੀਂ। ਅਸੀਂ ਆਪਣੀ ਮਿੱਟੀ ਨੂੰ ਬਚਾ ਲਿਆ ਤਾਂ ਸਾਡੀ ਰਸੋਈ ਦੇ ਵਿੱਚ ਜਿਹੜਾ ਖਾਣ ਪੀਣ ਦਾ ਸਮਾਨ ਆ ਸਾਡੇ ਖੇਤ 'ਚੋਂ ਆਵੇ। ਹੁਣ ਜੇ ਅੱਜ ਦੇ ਸਮੇਂ ਅਸੀਂ ਦੇਖੀਏ, ਜੇ ਆਪਾਂ ਦੇਖੀਏ ਵੀ ਆਲੂ ਇਸ ਸਮੇਂ 30 ਰੁਪਏ ਵਿਕਦਾ ਕਿਸਾਨ ਮੰਡੀ, ਪਿਆਜ਼ 50 ਤੋਂ ਉੱਪਰ ਵਿਕਦਾ, ਲਸਣ 300 ਤੋਂ ਉੱਪਰ ਚਲੇ ਜਾਂਦਾ, 500 ਤੱਕ ਵਿਕਦਾ। ਹੁਣ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਸਾਡੇ ਖੇਤਾਂ 'ਚ ਆਮ ਹੋ ਸਕਦੀਆਂ ਨੇ ਅਤੇ ਅਸੀਂ ਜੇ ਜਿਹੜੀਆਂ ਫਸਲਾਂ ਉਗਾਉਂਦੇ ਹਾਂ ਅਸੀਂ ਆਪਣੀ ਕਨਾਲ ਦੀ ਕਨਾਲ ਕੁਦਰਤੀ ਖੇਤੀ 'ਚ ਲਿਆਈਏ ਜਾਂ ਔਰਗੈਨਿਕ 'ਚ ਵੀ ਲੈ ਜਾਈਏ ਤਾਂ ਵੀ ਅਸੀਂ ਆਪਣੇ ਰਸੋਈ ਦੇ ਵਿੱਚ ਉਹ ਚੀਜ਼ਾਂ ਪੈਦਾ ਕਰ ਲਾਂਗੇ ਜਿਹੜੇ ਸਾਡੇ ਸਰੀਰ ਨੂੰ ਮਜ਼ਬੂਤ ਬਣਾਉਣਗੀਆਂ। ਹਲਦੀ ਸਾਡੇ ਖੇਤਾਂ 'ਚ ਆਮ ਹੋ ਜਾਂਦੀ ਹੈ, ਮਿਰਚਾਂ ਜਿਹੜੀ ਜਿੰਨੇ ਵੀ ਪੰਜਾਬ 'ਚ ਚੀਜ਼ ਅਸੀਂ ਵਰਤਦੇ ਹਾਂ ਉਹ ਖੇਤਾਂ 'ਚ ਹੋ ਜਾਂਦੀ ਆ। ਅਦਰਕ ਦੀਆਂ ਉਹ ਕਿਸਮਾਂ ਸਾਡੇ ਕੋਲ ਇਸ ਸਮੇਂ ਨਹੀਂ ਹਨ, ਪਰ ਦੇਸੀ ਅਦਰਕ ਵੀ ਆਪਣੇ ਖੇਤਾਂ 'ਚ ਹੋ ਸਕਦਾ ਉਹ ਕਿਸਮਾਂ ਨਾ ਹੋਣ ਕਰਕੇ, ਕਿਉਂਕਿ ਜਦੋਂ ਕੋਈ ਦੂਜੇ ਇਲਾਕੇ ਤੋਂ ਚੀਜ਼ ਆਉਂਦੀ ਹੈ ਤਾਂ ਉਹਨੂੰ ਝਾੜ ਘਟੂ ਜਾਂ ਉਹਨੂੰ ਬਿਮਾਰੀ ਪਊ, ਪਰ ਜੇ ਉਹ ਸਾਡੇ ਕੋਲ ਵਧੀਆ ਬੀਜ ਹੋਣ ਤਾਂ ਅਸੀਂ ਅਦਰਕ ਵੀ ਉਗਾ ਸਕਦੇ ਹਾਂ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਸਮਝੀਏ, ਵਾਤਾਵਰਨ ਨੂੰ ਬਚਾਉਂਦੇ ਹੋਏ ਆਪਣੀ ਰਸੋਈ ਨੂੰ ਬਚਾਈਏ, ਕਿਉਂਕਿ ਜਿੰਨੇ ਅਸੀਂ ਪੰਜਾਬੀ ਆ ਸਮੇਂ ਬਿਮਾਰ ਹਾਂ ਕਿਉਂਕਿ ਅਸੀਂ ਕੈਮੀਕਲ ਵੀ ਪਹਿਲੇ ਨੰਬਰ 'ਤੇ ਵਰਤ ਰਹੇ ਹਾਂ ਅਤੇ ਮੈਡੀਸਨ ਵੀ ਪਹਿਲੇ ਨੰਬਰ 'ਤੇ। ਹਰ ਘਰ 'ਚ ਮਰੀਜ਼ ਹੈ, ਕੋਈ ਐਸਾ ਘਰ ਨਹੀਂ ਮਿਲੂਗਾ, ਕਿਸੇ ਪਿੰਡ ਵੀ ਕਾਪੀ ਪੈਨ ਲੈ ਕੇ ਚਲੇ ਜਾਓ, ਇਹ ਪੁੱਛੀਏ ਵੀ ਭਾਈ 1 ਸਾਲ ਤੋਂ ਕਿਸੇ ਦੇ ਘਰ ਦਵਾਈ ਨਾ ਆਵੇ, ਉਹ ਆਪਣਾ ਨੌ ਲਿਖਾ ਦੇਵੇ, ਤਾਂ ਬਹੁਤ ਮੁਸ਼ਕਲ ਹੁੰਦਾ। ਅਸੀਂ ਵਾਤਾਵਰਨ ਨੂੰ ਵੀ ਖਰਾਬ ਕਰ ਚੁੱਕੇ ਹਾਂ ਅਤੇ ਆਪਣੀ ਮਿੱਟੀ ਨੂੰ ਵੀ।
ਸੋ ਇਹ ਬਚਾ ਸਕਦੀ ਆ, ਆਮਦਨ ਘੱਟਦੀ ਆ। ਪਰ ਜਦੋਂ ਆਮਦਨ ਘੱਟਦੀ ਆ ਤਾਂ ਤੁਹਾਡੀ ਜਦੋਂ ਜ਼ਹਿਰ ਮੁਕਤ ਭੋਜਨ ਜਾਂ ਵਧੀਆ ਉਹ ਚੀਜ਼ਾਂ ਖਾਵਾਂਗੇ ਤਾਂ ਸਿਹਤ ਵਧੀਆ ਹੋਊ, ਤਾਂ ਸਾਡਾ ਕਿਤੇ ਨਾ ਕਿਤੇ ਬਿਮਾਰੀਆਂ ਦਾ ਖਰਚਾ ਵੀ ਘੱਟਦਾ ਹੈ। ਅਤੇ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਤੰਦਰੁਸਤ ਵਿਅਕਤੀ ਹੁੰਦਾ ਜਿਹੜਾ ਸਭ ਕੁਝ ਖਾ ਪੀ ਸਕਦਾ, ਹਜ਼ਮ ਹੁੰਦਾ ਅਤੇ ਵਧੀਆ ਵਾਤਾਵਰਨ 'ਚ ਰਹਿੰਦਾ। ਸੋ ਇਹਦੇ ਨਾਲ ਆਪਾਂ ਸਰਬੱਤ ਦਾ ਭਲਾ ਕਰਨ 'ਚ ਵੀ ਸਫਲ ਹੋ ਸਕਦੇ ਹਾਂ। ਅਤੇ ਜਿਹੜਾ ਆਪਣਾ ਮਹਾਰਾਜ ਦਾ ਸਿਧਾਂਤ ਆ ਪਵਨ ਗੁਰੂ ਪਾਣੀ ਪਿਤਾ ਮਤ ਧਰਤ ਮਤ, ਆਪਾਂ ਪਾਣੀ ਦੀ ਬੱਚਤ ਕਰਨਾ ਵੀ ਸਿੱਖ ਸਕਦੇ ਹਾਂ। ਅਤੇ ਲੋਕਾਂ ਨੂੰ ਜੋ ਸਰਬੱਤ ਦਾ ਭਲਾ ਉਹ ਸਿਧਾਂਤ ਵੀ ਲਾਗੂ ਹੁੰਦਾ, ਕਿਰਤ ਕਰੋ ਦਾ ਵੀ ਲਾਗੂ ਹੁੰਦਾ। ਸੋ ਇਹ ਖੇਤੀ ਇੱਕ ਆਪਣੇ ਬਜ਼ੁਰਗਾਂ ਦੀ ਖੇਤੀ ਆ, ਇਹ ਖੇਤੀ ਸਿੱਖਣ ਦੀ ਬਹੁਤ ਜ਼ਰੂਰਤ ਨਹੀਂ ਪੈਣੀ। ਜਿਵੇਂ ਆਪਣੇ ਬਜ਼ੁਰਗ ਖੇਤੀ ਕਰਦੇ ਸਨ 60-65 ਤੋਂ, ਉਸੇ ਰਾਹ 'ਤੇ ਵਾਪਸ ਜਾਣ ਵਾਲੀ ਖੇਤੀ ਆ ਅਤੇ ਸਦੀਆਂ ਤੱਕ ਚੱਲ ਸਕਦੀ ਆ। ਕਿਸੇ ਦੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਜੇ ਤੁਸੀਂ ਕੁਦਰਤੀ ਖੇਤੀ ਸਿੱਖ ਜਾਂਦੇ ਹੋ। ਬੀਜ ਵੀ ਆਪਣੇ ਖੇਤ ਵੀ ਆਪਣਾ, ਘੱਟ ਤੋਂ ਘੱਟ ਪਾਣੀ ਵਰਤੋਂ ਕਰਕੇ ਆਪਾਂ ਇਹ ਚੀਜ਼ਾਂ ਨੂੰ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਅਸੀਂ ਸਰਬੱਤ ਦੇ ਭਲੇ ਦਾ ਜੋ ਕਾਰਜ ਆ ਉਹ ਸਿਰੇ ਚਾੜ੍ਹ ਸਕਦੇ ਹਾਂ ਅਤੇ ਆਪਣੇ ਜਿਹੜੀ ਸਾਡੇ ਬਜ਼ੁਰਗਾਂ ਦੀ ਵਿਰਾਸਤ ਸੀਗੀ ਉਹਨੂੰ ਸਮਝ ਸਕਦੇ ਹਾਂ। ਸੋ ਇਹ ਕੁਦਰਤੀ ਖੇਤੀ ਵਿੱਚ ਆਪਾਂ ਬਹੁਤ ਨੇੜੇ ਪਹੁੰਚ ਸਕਦੇ ਹਾਂ। ਅਤੇ ਜਿਵੇਂ ਆਪਣੇ ਬਜ਼ੁਰਗ ਮੰਗਲਾਚਰਨ ਗਾਉਂਦੇ ਸਨ ਫਸਲਾਂ ਬੀਜਣ ਲੱਗੇ, ਚਿੜੀ ਚੜੂੰਗੇ ਦਾ ਭਾਗ, ਹਾਲੀ ਪਾਲੀ ਦਾ ਭਾਗ, ਰਾਹੀ ਪਾਂਧੀ ਦਾ ਭਾਗ, ਉਹ ਭਾਗ ਆਪਾਂ ਸਭ ਦਾ ਬੀਜਾਂਗੇ ਤਾਂ ਮਹਾਰਾਜ ਆਪਾਂ ਨੂੰ ਕਿਸੇ ਨਾ ਕਿਸੇ ਹੋਰ ਪਾਸੋਂ ਵੀ ਦੇ ਦੇਣਗੇ। ਪਰ ਸਰਬੱਤ ਦਾ ਭਲਾ ਕਰਨਾ ਆਪਣਾ ਫਰਜ਼ ਆ, ਸੋ ਇਹਨੂੰ ਸਮਝਦੇ ਹੋਏ ਇਸ ਖੇਤੀ ਨਾਲ ਜੁੜ ਕੇ ਥੋੜ੍ਹੀ ਕਰ ਲਓ। ਜ਼ਿਆਦਾ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਆਪਾਂ ਸਾਰੀ ਚੀਜ਼ ਕਰਨਾ, ਕਨਾਲ ਅੱਧੀ ਕਨਾਲ ਤੋਂ ਵੀ ਸ਼ੁਰੂਆਤ ਕੀਤੀ ਜਾ ਸਕਦੀ ਆ। ਸੋ ਇਸ ਤਰ੍ਹਾਂ ਆਪਾਂ ਇਹ ਕੁਦਰਤੀ ਖੇਤੀ ਨਾਲ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸੋ ਸਭ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।